हाँ जी, अज आपां कर लगे दूसरे चैप्टर दा सकैदा सन्याले दी पैरी कोलो, है ना। तो ये आपां शुरू कीता सीगा, आपां इस चैप्टर तो शुरू कीता सीगा क्विज नंबर 9 जिहड़ा है ना, इच्चों पहला चैप्टर शुरू कीता है। ठीक है ना, ये तुसीं जाके इत्थों शुरू करो। तो मतलब 25 चैप्टर आपां करांगे, 25 दे 25 सकैदे कर लांगे, जे अगे होया तां ज़्यादा भी कर लांगे। तो बाकी 8 क्विज होर सिलेक्ट कीते होए आ, तो 9वें तो आपां शुरू कीता जी, है ना। ये पहले का तो हम आप करते हैं सन्याली दी पैरी कोलो, किसी भी ऐप चो कर सकते हैं। आप इचो करते पे हैं, इचो देख लेने, लगभग लगभग ही सेम ही होंगे सारे। तो ये मैं सैटिंग जाके तो सन्याल पहला साफ करूंगा, असेरा क्लीयर हो गए सारे। तो हम मैं सन्याली दी पैरी कोलो दूसरा चैप्टर सिलेक्ट करके एक्टिवेट करता है। हम ये कैदा आऊगा सिमलत से उन्हें एजामी, है ना। एक एक करन तो बाद उस तो बाद जो 10 सकैदे करूंगे तो, क्योंकि चैप्टर बहुत बड़ा है, तो थोड़ा कोई सवाल नहीं बच रहेगा, पूरा क्लियर हो जाएगा। जिन्हें भी हो 1 2 3 4 जिन्हें भी एक्स्ट्रा कर सकते करके फिर अगले आप जो जो टाइम लगता अगला करांगे। चलो जी शुरू कर दें, नवा सकैदा करना पैना। चलो जी थोड़ा जहा बड़ा कर लें। इल सिनेले पिटनचा करदा उन अस्त्रादा सेंसा उशीता। हम सवाल अपन पढ़ते पता लग गया, सेंसा उशीता बंद रोड, बंद रोड थोड़ी है कहे सवाल। तुरनारे इंदियत्रो बिजोनिया, तुरनारे इंदियत्रो, ये भी सवाल अपने फालस हुई है। ये केड़ा सवाल सही है, कबल काव्य च सवाल सही है भी पुट्ठा होंदा ही वो मरने वास्ते। तो तुरनारे इंदियत्रो वास्ते तां गलत है, इस तरह का सेंस शीता तां भी गलत है। ठीक है ना, फालसू करके अगे चल जाओ। पर अपन पता तो होना चाहिए यह कि रुता तोरिया है, पेरीकुलो दा साइन है, 150 मीटर बाद चिरकुलेशन रुता तोरिया होगा, जिथे असी बढ़न वेले जे उ दारे प्रेजीडेंस का निशान लग्या है नाल, ते उथे ओबलीगो दा भी लग्या होगा नीला, तो फिर पहल देनी है। ठीक है ना, यदि जो कोई फोटो हो गए तो मैं दिखा दूंगा, क्योंकि क्लियर होता जाए कंसैप्ट तो ज्यादा वधिया। रोता तो रही है, हाँ फोटो देख लो जो देखना, जिदा आ रोता तो रही है, आ 150 मीटर पहला थले लग्या हुआ है। ठीक है, तो कोल जाके आ लग्या होना, ये ओबलीगो च निशान आना है ना, नाले दे दारे प्रेजीडेंस, जो आ लग्या होगा फिर ही आप खब्बे पासे नूं पहल देनी, जे दारे प्रेजीडेंस नहीं लग्या फिर सज्जे पासे नूं पहल देनी पैंदी है। और रुता तोरिया होर हिसाब दा हुंदा, ते इहदे विच फ्रिचे दे नाल रेगुलाटो कीता हुंदा, ये 150 मीटर पहला लग्या हुंदा। तो यह सवाल अपना रुता तोरिया दे भी सवाल बड़े क्लीयर हो जाऊगा, तो थोड़ा डिटेल च जरूर रहेगा। पर चलो जी अगला सवाल आ गया, इल सिनेले इंडिका करता कि लीनिया फेरोविआरिया प्यू दी उन बिनारियो, कि जी ट्रेन की लाइन है ना उदे एक तो ज्यादा बिनारी हो, हाँ दो है गए तो मतलब एक तो बद बिनारी हो गए, तो होगी जी सेंसा सेंसा बैरियर होगी, सेंसा बैरियर होगी ना। तो यह निशान पहला कि लग्या हुआ, यदि फोटो मैं क्ढी हुई है पहले, हाँ चीज यह लास्ट वाली है सेंसा बैरियर है। ये बाद अगे एक भी मिल सकता, दो भी, बाकी लंपे जानते लाइट है। बैरियर सैमी बैरियर च दोनों साइन सेम ही है, पर लाइट का फर्क है अगे जाके, तो सेमी बैरियर से सेंसर बैरियर की लाइट सेम है पर साइन का फर्क है। बाकी थोड़ा मैं फोटो याद रखूंगे तो की मिलता है। हम एक बिनारी हो जाए, दो हो जाए तो दो भी, ओरिजेंटल भी हो सकते तो वर्टिकल भी हो सकते। चलो जी ये सवाल, एक तो बद बिनारी हो है वेरो। इल सिनेले रफिगुरा तो पिंड करता होना सैरीए की दोसी, सैरीए की दोसी मतलब लड़ी है दोसिया की, फोटो देख के लगता उदा पर नहीं, यह है स्त्रादा दी फुरमाता, फालसो स्त्रादा दी फुरमाता दी सिस्ताता फुंदो इरेगुलर, टूटा फुटा रोड, कोई दिखने की लोड ही नहीं, तो पता ही है इसकी स्टेयरिंग कस के फटक रखना पैंदा है, तो गड्डी डोल भी सकती है, ध्यान करना यही है, हौली स्पीड लिमिट भी लगी हो सकती है, इस सवाल बन जूगे। चलो अगे चलते हैं, लंबाई लग सकती है, किन्नी दूर से शुरू होना यह भी लग सकता है। ट्राम, हम देखो आ सवाल ट्राम का तो कोई लिंक ही नहीं, तो ट्रेन है ट्राम का कोई लिंक नहीं, सवाल आप फालसू करके अगे चल सकते हैं, जो सकैदा करना उदो अपन पढ़ने की लड़ ही नहीं पैनी, जो एग्जाम करना, पर पता तो होना चाहिए ना। ये तो ट्राम सवाल हो सकता अटैच पनेलो, ट्राम नाल नहीं हो सकता, ये ट्रेन है, ये है कि पसाजल वेलो सेंसा बैरियर, हूँ ही आप फोटो देखिए, ये बिल्कुल उपर लगे हुए क्रोचे संत अंदर, एक भी हो सकते दो भी, सेंसा बैरियर है। चलो अगे चलते हैं, हूँ सनेले की पैरी कोलो है, बिल्कुल सनेले की पैरी कोलो, यह मतलब है तुरनाते एक तो बद मोड है, पहला सज्जे पासे नूं मोड है फिर खब्बे नूं, तो प्रीमा दा इस तरह है ना, तुरनाते कह दो कूरवा कह दो गल एक ही है,
ये चीज हो सकती इदा, आ चीज जी है इदा का हो सकता, आ चीज इतने लग्या होगा, किन्ने सारे मोड़ हो सकते हैं, तो थले लिखे हो सकता तीन चार पांच जिन्ने भी मोड़ है, तुरंत इस चीज़ को कहते जो पुट्ठा मुड़ के आ जाना, इदा का मोड़ तिखा मोड़ हो जाए। तो यह सवाल तो सिंपली इस नैले की पेरीकल है, ठीक है, डिस्टेंस किन्ने कुरबे तुरंत सब लग सकता है। इस नैले सी त्रोवा प्रीमा दी उन्तरातो इन तिचेजा सैगवीतो दाना सलीता। यह की है, पहला हैगा पहला रोड है फिर सलीता है, उही है प्रीमा त्रातो इन दिचेजा है फिर सलीता, इन कहते हैं कुनेता। ये की सवाल एक्सट्रा आता, बाकी होली करना वह तो है ही है, ये सवाल एक्सट्रा आता कि अकूमलो की अकवा पानी भर सकता है, तो अलागा मैंने तो भी कहते पानी भर सकता है, चिक्कड़ भी हो सकता फंगो, तो सुस्पेंसियोनी शुकर नुकसान पहुंच सकता है जो जोर दी टुपांगे, तो वह भी ठीक है। इस सवाल विजिबिलिटी का कोई चक्कर नहीं, ओवरटेक का कोई चक्कर नहीं है, तो मैं इदा ही सवाल बोल दूंगा छेती छेती, आह सवाल ठीक से, जो जो सवाल आते हो एक्सट्रा बोल दू, ज्यादा डिटेल च नहीं आता। ਚੱਕਰ ਅੰਤਰਾਤੋ ਦੀ ਸਤਰਾਦਾ ਦੋਵੇ ਅਜ਼ੀਜ਼ ਤੇ ਜਿੱਥੇ ਹੈਗਾ ਹੈ ਪੈਰੀ ਕੋਲੋ ਕਾਹਦਾ ਪ੍ਰੈਜੈਂਸਾ ਦੀ ਪੇਤਰੇ, ਪੇਤਰੇ ਉਹੀ ਪੱਥਰ ਉੱਪਰ ਬਜਰੀ ਟੁੱਟ ਕੇ ਡਿੱਗਦੀ ਜਿਹੜੀ ਹੋ ਸਕਦੇ ਨਾ, ਉਹੀ ਤਾਂ ਚੀਜ਼ ਹੈ ਇਹ, ਸੱਜੇ ਪਾਸੇ ਪਹਾੜੀ ਟੁੱਟ ਕੇ ਡਿੱਗ ਰਹੀ ਹੈ, ਇੱਥੇ ਲੂੰਗੇ ਸੋਚ ਤੇ ਨਾ ਕਰੋ। ਤੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਅਗਲੀਆਂ ਗੱਡੀਆਂ, ਇੱਕ ਸਵਾਲ ਆਉਂਦਾ ਬਰੁਸ਼ ਕੇ ਫਰਨਾਤੇ ਹੋ ਸਕਦੇ ਆ ਵਹੀਕਲ ਜਿਹੜੇ ਅੱਗੇ ਹੈਗੇ ਆ ਉਹ ਕਰ ਸਕਦੇ ਆ, ਤਾਂ ਲੂੰਗੇ ਸੋਚ ਤੇ ਨਾ ਕਰੋ, ਠੀਕ ਹੈ, ਪੇਤਰੇ ਦਾ ਮਤਲਬ ਹੋ ਸਕਦੇ ਆ। ਵਿਅਤਾ ਕਰਦਾ ਹੈ ਸੁਰਪਾਸੋ ਸੇ ਪੋਂਤੋ ਸੇ ਪੋਸਟੋ ਸੁਲਾ ਸਤਰਾਦਾ ਚੈਸੋਨਾ ਏਰੀਆ ਪਰਤ ਪੋਰਤੁਆਲੇ। ਇਹ ਤਾਂ ਹੋ ਗਿਆ ਬੰਦਰਗਾਹ ਦੇ ਉੱਪਰ ਜੇ ਲੱਗਿਆ ਤਾਂ ਵਿਅਤਾ ਇਲ ਸੁਰਪਾਸੋ, ਇਹ ਕਿੱਥੇ ਵਿਅਤਾ ਸੁਰਪਾਸੋ ਕਰਦਾ, ਸਵਾਲ ਕਰਦਾ ਫਾਲਸੋ। ਇਹ ਹੈਗਾ ਪੋਂਤੇ ਮੋਬਿਲੇ, ਪੋਂਤੇ ਮੋਬਿਲੇ ਖੁੱਲਦਾ ਤੇ ਬੰਦ ਹੁੰਦਾ ਬਸ, ਹੋਰ ਕੁਛ ਨੀਗਾ, ਓਵਰਟੇਕ ਰੋਕ ਕੋਈ ਚੱਕਰ ਨੀ। ਹਾਂ ਇੱਥੇ ਲਾਈਟ ਲੱਗੀ ਹੁੰਦੀ ਕਿਹੜੀ, ਉਹ ਲੂਚੇ ਰੋਸੇ ਲਾਂਪੇ ਜਾਂਦੇ, ਦੋ ਲਾਈਟਾਂ ਹੁੰਦੀਆਂ ਨਾ, ਇੱਕ ਵਾਰ ਉਹ ਜਗਣੀ ਜਿਹੜੀ ਆਪਾਂ ਨੂੰ ਸੈਂਸਾ ਬੈਰੀਅਰ ਚ ਮਿਲਦੀ ਹੈ ਤੇ ਸੇਮੀ ਬੈਰੀਅਰ ਚ ਮਿਲਦੀ, ਉਹੀ ਲਾਈਟ ਇੱਥੇ ਲੱਗੀ ਹੋਣੀ ਹੈ, ਨਾਲ ਉਰਾਰੀਓ ਲੱਗਿਆ ਹੋਣਾ ਵੀ ਕਿੰਨੇ ਵਜੇ ਖੁੱਲਣਾ ਬੰਦ ਹੋਣਾ, ਬਾਕੀ ਕੋਈ ਚੱਕਰ ਨਹੀਂ। ਇੱਕ ਪਨੈਲੋ ਲੱਗਿਆ ਹੁੰਦਾ 3-12 ਰੋਸੇ ਵਾਲਾ, ਜਿਹੜਾ ਟ੍ਰੇਨਾਂ ਚ ਲੱਗਿਆ 3, ਉਹ ਇਕੱਲਾ ਹੀ ਲੱਗਿਆ ਹੁੰਦਾ ਇੱਥੇ, ਉਹ ਵੀ ਹੋ ਗਿਆ। ਇਸ ਨਾਲ ਪ੍ਰੀਨ ਚੰਤਰਾਤੋ ਦੀ ਸਤਰਾਦਾ ਦੀਪ ਫਰਮਾਤਾ, ਦੀਪ ਫਰਮਾਤਾ ਕੋਈ ਹੈ, ਦੀਪ ਫਰਮਾਤਾ ਤਾਂ ਉਹ ਹੁੰਦੇ ਦੋ ਚੜ੍ਹਾਓ, ਜਿਹੜਾ ਪਹਿਲਾਂ ਪਹਿਲਾਂ ਸਾਈਨ ਹੈ ਜੀ, ਟੁੱਟਾ ਫੁੱਟਾ ਰੋਡ ਥੋੜੀ ਹੈ, ਤਾਂ ਉਹੀ ਹੈ ਕੂਰਵਾ ਪਹਿਲਾਂ ਸਨਿਸਤਰਾ ਫਿਰ ਤਾਂ ਦਸਤਰਾ ਹੈਗਾ ਜੀ, ਦਸਤਰਾ ਦੀਪ ਫਰਮਾਤਾ ਨਹੀਂ, ਹੌਲੀ ਕਰਨ ਵਾਲਾ ਵੀ ਹੌਲੀ ਕਰ ਲਓ। ਇਹ ਹੈਗਾ ਤਿਲਕਣਾ ਰੋਡ, ਪ੍ਰਿਨੁਸ਼ਾ ਕਰਦਾ ਕਿ ਸੁਕੁਏਲਾ ਸਤਰਾਦਾ, ਕਿ ਉਸ ਰੋਡ ਉੱਪਰ ਦੀ ਮਨੁਸ਼ੇ ਘੱਟ ਜਾਂਦੀ ਹੈ ਸਪਾਸੀਓ ਦੀ ਫਰੇਨਾ ਤੋਰਾ, ਸਪਾਸੀਓ ਸਪੇਸ ਫਰੇਨਾ ਤੋਰਾ ਬ੍ਰੇਕ ਮਾਰਨ ਤੋਂ ਬਾਅਦ ਸਪੇਸ ਜਿਹੜੀ ਆ ਉਹ ਘੱਟ ਜੂਗੀ, ਤਿਲਕਣਾ ਰੋਡ ਆ ਤਾਂ ਸਪੇਸ ਘੱਟੂਗੀ, ਵਧਣੀ ਆ ਉਹਦਾ ਪਕੜ ਘੱਟਦੀ ਹੈ, ਅਦਰੈਂਸਾ ਘੱਟਦੀ ਹੈ, ਤਾਂ ਅਦਰੈਂਸਾ ਘੱਟੂਗੀ ਤਾਂ ਸਪਾਸੀਓ ਵਧੂਗੀ, ਦੋਨਾਂ ਦਾ ਉਲਟਾ ਸੰਬੰਧ ਹੈ, ਤਾਂ ਘੱਟਣੀ ਨੀਗੀ ਫਾਲਸੋ। ਤਾਂ ਇੱਥੇ ਕੀ ਕਰਨਾ ਹੈ, ਬੜੇ ਧਿਆਨ ਨਾਲ ਚੱਲਣਾ, ਬਰੁਸ਼ ਕੇ ਫਰਨਾਤੇ, ਬਰੁਸ਼ ਕੇ ਅਚਲਰਾਤੇ, ਬਰੁਸ਼ ਕੇ ਸਤਰਸਾਤੇ ਨਹੀਂ ਕਰਨੇ, ਉਹ ਤਾਂ ਪਤਾ ਹੀ ਹੈ ਨਹੀਂ ਕਰਨੇ, ਉਹ ਤਾਂ ਕਦੀ ਵੀ ਨਹੀਂ ਕਰਨੇ, ਇੱਥੇ ਖਾਸ ਕਰਕੇ ਨਹੀਂ ਕਰਨੇ, ਇਹ ਵੀ ਹੋ ਗਿਆ ਜੀ। ਇਹ ਤਿੰਨੋਂ ਕਿੱਥੇ ਮਿਲਦੇ ਆ, ਤਿੰਨੋਂ ਸਾਨੂੰ ਪਸਾਜੀ ਲਵੈਲੀ ਜਿਹੜੀ ਮਰਜ਼ੀ ਉੱਥੇ ਮਿਲਦੇ ਆ, ਆਹ ਇਕੱਲਾ ਸਾਨੂੰ ਪੋਂਤੇ ਮੋਬਲੇ ਤੇ ਮਿਲਦਾ ਜਿਹੜਾ ਪਹਿਲਾ ਪਹਿਲਾ ਹੈਗਾ। ਸੋਨੋ ਇਸਤਾ ਲਾਤੀ ਸੁ ਕਾਵਾ ਲੇਤੀ, ਕਾਵਾ ਲੇਤੀ ਜਿਹੜੇ ਜੰਗਲੇ ਜੇ ਹੁੰਦੇ, ਕੰਮ ਚੱਲਦਾ ਤਾਂ ਆਸੇ ਪਾਸੇ ਲਾ ਦਿੰਦੇ, ਜਾਂ ਕਈ ਵਾਰ ਰੋਡ ਨੂੰ ਬੰਦ ਕਰਦੇ ਆ, ਉਹਨਾਂ ਉੱਪਰ ਲੱਗਦਾ ਜਿਹੜਾ ਟ੍ਰਾਂਜ਼ਿਟੋ ਅਤਰਾਵੈਰਸਾ ਮੈਂਤੋ ਫੈਰੀਵੈਰੀਸ, ਕਾਵਾ ਲੇਤੀ ਉੱਪਰ ਕਿੱਥੇ ਲੱਗਦੇ ਆ ਸਵਾਲ, ਇਹ ਫਾਲਸੋ। ਇਹ ਤਾਂ ਰੋਡ ਤੇ ਲੱਗਣੇ, ਇੱਕ 150 ਮੀਟਰ ਫਿਰ 100 ਮੀਟਰ 50 ਮੀਟਰ ਤੇ ਇੱਦਾਂ ਲੱਗਦੇ, ਤਾਂ ਗਲਤ ਸਵਾਲ ਹੋ ਗਿਆ। ਇਹ ਵੀ ਕੂਰਵਾ ਕਹਿੰਦਾ ਇਹ ਨੱਚੇ ਸਾਰੀ ਉਹ ਪ੍ਰਕੋਰੇ ਲਾ ਕੂਰਵਾ, ਜ਼ਰੂਰੀ ਹੈ ਤੈਅ ਕਰੋ ਕੂਰਵੇ ਨੂੰ ਕੌਣ ਪਿਓ ਅਤੈਂਸੀਓ ਨੇ ਸੇ ਲਾ ਸਤਰਾਦਾ ਬਨਿਆਤਾ ਜੇ ਰੋਡ ਹੈ ਗਿੱਲਾ। ਕਈ ਵਾਰ ਜੇ ਰੋਡ ਹੈ ਗਿੱਲਾ ਲੱਗੂ ਵੇਰੂ ਹੁੰਦੇ ਸਵਾਲ ਲਾਸਟ ਚ ਆਊਗਾ, ਜਦੋਂ ਜੇ ਰੋਡ ਗਿੱਲਾ ਹੈ, ਜੇ ਰੋਡ ਖਾਲੀ ਹੈ ਉਹ ਗਲਤ ਹੋ ਜਾਂਦੇ, ਜੇ ਰੋਡ ਖਾਲੀ ਹੈ, ਹਾਂ ਰੋਡ ਗਿੱਲਾ ਤਾਂ ਸਵਾਲ ਠੀਕ ਹੀ ਹੁੰਦੇ, ਪੜ੍ਹਨਾ ਜ਼ਰੂਰ ਹੈਗਾ, ਤਾਂ ਰੋਡ ਗਿੱਲਾ ਧਿਆਨ ਨਾਲ ਕਿਉਂਕਿ ਬਾਹਰ ਨੂੰ ਧੱਕਾ ਵੱਜਦਾ ਉਸ ਕਰਕੇ ਤਿਲਕ ਕੇ। ਤੇ ਇੱਕ ਸਵਾਲ ਚ ਇਹ ਆਂਦਾ ਚ ਇੰਡੀਕੇਟਰ ਦੇਣ ਦੀ ਜ਼ਰੂਰਤ ਹੈ, ਕੂਰਵੇ ਤੇ ਕਦੀ ਇੰਡੀਕੇਟਰ ਨਹੀਂ ਦੇਣਾ, ਠੀਕ ਹੈ ਨਾ, ਤੁਰਨਾਂਤੇ ਦਾ ਲਿਖਿਆ ਆਜੂਗਾ, ਜੇ ਤੁਰਨਾਂਤੇ ਜੇ ਤੁਸੀਂ ਸਨਿਸਤਰਾ ਜਾਂ ਦਸਤਰਾ ਮੁੜਦੇ ਤਾਂ ਇੰਡੀਕੇਟਰ ਦੇਣਾ ਜ਼ਰੂਰੀ ਹੈ, ਨਹੀਂ ਕੋਈ ਇੰਡੀਕੇਟਰ ਨਹੀਂ ਦੇਣਾ। ਤੇ ਪਰ ਇਹ ਚ ਬਾਹਲਾ ਤੁਹਾਨੂੰ ਸੱਜੇ ਰਹਿਣ ਦੀ ਵੀ ਲੋੜ ਨਹੀਂ ਗੀ, ਜਾਂ ਬਾਹਲਾ ਖੱਬੇ ਰਹਿਣ ਦੀ ਵੀ ਲੋੜ ਨਹੀਂ ਗੀ, ਕਿਉਂਕਿ ਜੇ ਸੈਂਸੋ ਨਹੀਂ ਕੋ ਰੋਡ ਹੋਵੇ, ਪਰ ਸੋਰੀ ਜੇ ਦੋਪੀਓ ਸੈਂਸੋ ਫਿਰ ਤਾਂ ਸੱਜੇ ਪਾਸੇ ਹੀ ਰਹਿਣਾ ਹੈ, ਹਾਂ ਜੇ ਸੈਂਸੋ ਨਹੀਂ ਕੋ ਹੈ ਉਹ ਕਹੂਗਾ ਖੱਬੇ ਪਾਸੇ ਰਹੋ, ਖੱਬੇ ਪਾਸੇ ਕਦੇ ਰਹਿਣਾ, ਸੈਂਟਰ ਜੇ ਚ ਰਹਿ ਲਾਂਗੇ ਕਿਉਂਕਿ ਸਾਹਮਣੋਂ ਕਿਸੇ ਨੇ ਨਹੀਂ ਨਾ ਆਉਣਾ, ਪਰ ਆਮ ਤੌਰ ਤੇ ਅਸੀਂ ਸੱਜੇ ਪਾਸੇ ਹੀ ਰਹੀਦਾ ਹੈ, ਕੋਈ ਵੀ ਰੋਡ ਹੋਵੇ। ਇਹ ਤਾਂ ਸਵਾਲ ਠੀਕ ਸੀਗਾ। ਇਲ ਸਿਨੈਲੇ ਰਫੀਗਰਾ ਤੋਂ ਪ੍ਰੇਰਣ ਉਂਚਾ ਕਰਦਾ ਹੈ ਕਿ ਇੰਗਰੈਸੋ ਦੀ ਇੰਗਰੈਸੋ ਇਨ ਗੈਲਰੀ, ਗੈਲਰੀ ਦੇ ਵਿੱਚ ਇਹ ਤਾਂ ਹੈ ਕਿ 200 ਪ੍ਰੀਮਾ ਆਊਗਾ ਸਲੀਤਾ ਫਿਰ ਦੀ ਚੀਜ਼ ਆ, ਇੱਥੇ ਸੋਚਦਾ ਫਿਰ ਮਾਤਾ ਯੂਟਰਨ ਉਹ ਸਾਰਾ ਕੁਛ ਹੀ ਮਨਾ ਹੁੰਦਾ, ਸਾਨੂੰ ਪਤਾ ਹੀ, ਵੈਸੇ ਓਵਰਟੇਕ ਵੀ ਮਨਾ ਹੁੰਦਾ, ਤੇ ਓਵਰਟੇਕ ਕਦੋਂ ਕਦੋਂ ਅਲਾਊਡ ਆ ਉਹ ਵੀ ਸਾਨੂੰ ਪਤਾ ਵੀ 200 ਦੇ ਉੱਪਰ ਕਦੋਂ ਅਲਾਊਡ ਹੁੰਦਾ, ਜਦੋਂ
सेंसोनी को रोड ओवे कर जाते अलग अलग होने एक साइड बस दो कुर्सी फिर तो वो चक्कर ही नहीं ओवरटेक का, पर दी चीज च भी ओवरटेक अलाउड हों क्योंकि चाहे रोड दूसरा दो पहिया सेंसो भी होवे दुए कुर्सी उतराई तो सू देखने लग पाता, चढ़ाई से तो ओवरटेक मना है जे दो पहिया सेंसो दुए कुर्सी रोड होवे। अपना वेरो फालसू कर लिया करो नाल, जे उच्च कमेंट च लिख दूंगे तो ज्यादा वधिया लगता, तो अपना पहला वेरो फालसू कर लिया करो तो बाद चो चेक कर लो, गैलरी का कोई लिंक नहीं सवाल फालसू। तो यह दोनों अटैच हो सकते हैं, यह मतलब मीह के कारण तिलकना रोड प्रिनुंशा उन्हें स्तरा का कौन सुपरफिशे उपरली सतह खास तौर पर तिलकनी इन काज होती प्योजा मीह तिलकनी हो जूगी सही है। एक सवाल एक भुलेखा पाता हूँ क्या जिथे दोवे प्योवे स्पेस तो जिथे अक्सर मीह पैंता उत्थे लगता बी, नहीं नहीं उदा का कोई साइन नहीं, जिथे अक्सर मीह पैंता हाँ जो मीह पेगा तो तिलकना हो जाऊगा। प्रिनुंशा कूरवा आ सिनिस्त्रा है कूरवा दैस्त्रा है, बाकी सज्जे पासे रहना है ते ध्यान नाल जाना यही है। तो सनैले की पैरी कोलो है तो किन्ने किन्ने सौखे सवाल भी आने उत्थे इदां दा सकैदा जांदा हुंदा सनैले की पैरी कोलो सानू यह भी पता 200 है प्रेमा सलीता दिशा का सारा कुछ मना है इत्थे ओवरटेक सानू आपां गल करी लई भी कदे कदे हालात च ओवरटेक अलाउड है। तो इल सनैले पोत्रो वारसी मिल सकता है, मिल सकता है ठीक है। प्रीमा उन त्रातो इन सलीता पहला सलीता सगवीतो उस तो बाद आऊगा दिचेजा, नहीं प्रीमा दिचेजा फिर सलीता आना फालसो हैगी। कुनेता ओही मीह फंगो चिकड़ ते पानी भर सकदा इह है। पनैली फेर आ गए ओही ट्रेना च मिलने सोनो पोस्ती दी नोरमा चिरका लगभग 150 ते 50 मैत्री दल फ्रोम अतरा वैसा मैं तो फेरो वी आ रही हो ट्रेन, इत्थे कई बार त्रान वी आ रही हो ट्राम लिख दिंदा ना, ट्राम ते ट्रेन च बहुत फर्क है तो फेरो वी आ रही हो ने। हाँ सही सही है सवाल, 150-150 ते मिलने बस इकले कले मिलते हैं। हाँ जिहड़ा पहला पहला इहदे नाल ओह साइन भी लग्या होना या तो बेरीयर सेमी बेरीयर का या सेंसा बेरीयर का या पोंते मोबिले का भी हो सकता इहदे नाल इकले दे। ओह फिर डबल कूरवा जिहड़ी फोटो देखी सी कहिंदा नो ने कॉन्सेंटी तो नहीं अलाउड ए फितवारे मनोवरा दी सरपास। हाँ कूरव्यां दे विच ओवरटेक नहीं करदे हुंदा तां ठीक है, रोड किहड़ा है दूए सोले कुर्सी है दो पियो सेंसो, हाँ इह तां हो गए दो कुर्सी है इक जाण नूं इक आण नूं ਉਹਦੇ ਵਿੱਚ ਇੱਦਾਂ ਦੇ ਹਾਲਾਤ 'ਚ ਓਵਰਟੇਕ ਮਨਾ ਹੁੰਦਾ। ਪਰ ਇਹਦੇ ਵਿੱਚ ਅਲਾਊਡ ਕਦੋਂ ਹੋਊਗਾ ਉਹੀ ਜਿਹੜਾ ਪਹਿਲਾਂ ਬੋਲਿਆ ਸੀ ਇੱਦਾਂ ਦੇ ਹਾਲਾਤ 'ਚ ਕਦੋਂ ਅਲਾਊਡ ਹੁੰਦਾ ਜਦੋਂ ਜਿੱਦਾਂ ਆਟੋ ਸਤਰਾਦਾ ਇੱਕ ਸਾਈਡ ਵਾਸਤੇ ਦੋ ਕੁਰਸੀ ਹੈ ਕਰੇ ਜਾਤੇ ਵੀ ਅਲੱਗ ਅਲੱਗ ਹੈ ਅਤੇ ਸੈਂਸ ਉਹ ਨਹੀਂ ਕਰੋੜ ਫਿਰ ਓਵਰਟੇਕ ਕਰੀ ਚਲੋ ਕਿਹੜਾ ਸਾਹਮਣੇ ਕਿਸੇ ਨਾਲ ਹੈ ਇਸ ਰੋਡ 'ਚ ਤਾਂ ਪਰ ਮਨਾ ਹੀ ਹੈ ਵੇਰੋ ਹੈ। ਇਨ ਪ੍ਰਜੈਂਸਾ ਤਿਲ ਸੁਨੈਲੇ ਇਹ ਨੱਚੇ ਸਾਰੀ ਉਹ ਰਲਨ ਤਾਰੇ ਹੌਲੀ ਹੋ ਜਾਓ, ਸਹੀ ਹੈ ਸਵਾਲ ਪਰ ਅੱਗੇ ਹਮੇਸ਼ਾ ਚੈੱਕ ਕਰਨਾ ਹੈ ਸੋਲੋ ਮਾਂ ਮੇਂਤਰੇ ਤਿੰਨ ਵਰਡ ਸਵਾਲ ਨੂੰ ਵੇਰੋ ਨੂੰ ਫਾਲਸੋ ਕਰ ਦਿੰਦੇ, ਸਿਰਫ ਜੇ ਕਹਿੰਦਾ ਪ੍ਰੋਵੈਂਗੋ ਨੂੰ ਵੀ ਕੋਲੀ ਦਲ ਸੈਂਸੋ ਪਹੁੰਚਦੇ ਸਾਹਮਣੋਂ ਆਉਂਦੇ ਫੇਰ ਹੀ ਹੌਲੀ ਹੋਣਾ, ਨਹੀਂ ਹਮੇਸ਼ਾ ਹੀ ਹੌਲੀ ਹੋਣਾ ਇਹਦੇ ਵਿੱਚ, ਓਵਰਟੇਕ ਦਾ ਤਾਂ ਕੋਈ ਚੱਕਰ ਨਹੀਂ ਗਾ ਪਰ ਹੌਲੀ ਹੋਣਾ ਇਹਦੇ ਵਿੱਚ ਹਮੇਸ਼ਾ ਹੀ ਸੋਲੋ ਦੀ ਗੱਲ ਨਹੀਂ। ਤਾਂ ਆਪਾਂ ਨੇ ਸਵਾਲ ਨੂੰ ਕਰਤਾ ਫਾਲਸੋ। ਐਨ ਸੁਨੈਲੇ ਦੀ ਪੈਰੀ ਕੋਲੋ, ਸੁਨੈਲੇ ਦੀ ਪੈਰੀ ਕੋਲੋ ਹੈ ਵੇਰੋ ਹੈ ਇਸ ਤਰ੍ਹਾਂ ਦਾ ਦੀ ਫੁਰਮਾਤਾ ਹੈ ਟੁੱਟਿਆ ਫੁੱਟਿਆ ਹੈ ਨਾ ਤੇ ਸ਼ੁਕਰਾਂ ਨੂੰ ਨੁਕਸਾਨ ਪਹੁੰਚ ਸਕਦਾ, ਸਟੇਅਰਿੰਗ ਨੂੰ ਕੱਸ ਕੇ ਫੜਨਾ ਹੈ ਨਾ 1300 ਵਲਾਂਤੇ ਨੂੰ ਕੱਸ ਕੇ ਫੜਨਾ, ਉਹ ਤਾਂ ਹਮੇਸ਼ਾ ਹੀ ਫੜਨਾ ਹੁੰਦਾ ਕੱਸ ਕੇ ਨਾ, ਉਹ ਸਵਾਲ ਵੇਰੋ ਹੀ ਆਣਾ ਉਹਦਾ ਗੈਲਰੀ 'ਚ ਵੀ ਹੁੰਦਾ। ਇਲ ਸੁਨੈਲੇ ਇੰਡਿਕਾ ਕੀ ਕਰਦਾ ਓਬਲੀਗੋ ਹੈ ਅਰੈਸਟੋ, ਜ਼ਰੂਰੀ ਹੈ ਰੁਕਣਾ, ਕਦੋਂ ਰੁਕਣਾ ਜਦੋਂ ਲਾਲ ਲਾਈਟ ਹੋਊਗੀ। ਉਹਨ ਪੋਸਟੋ ਦੀ ਬਲੋਕੋ ਸਤਰਾਦਾਲੇ ਬਲੋਕ ਕੀਤਾ ਰੋਡ ਇੰਸਟੀਚੂਟ ਤੋਂ ਕਿਹਨਾਂ ਨੇ ਕੀਤਾ ਹੈ ਔਰਗਾਨੀ ਦੀ ਪੁਲਿਸ ਜਾਂ ਪੁਲਿਸ ਦੇ ਕਿਸੇ ਪਾਰਟ ਨੇ ਬਲੋਕ ਕੀਤਾ, ਉਹ ਹੁੰਦੇ ਦੋ ਬੋਰਡ ਲੱਗੇ ਹੁੰਦੇ ਜਦੋਂ ਉੱਪਰ ਲਿਖਿਆ ਹੁੰਦਾ ਆਲਸ ਪੋਲੀਸੀਆ ਗੋਲ ਹੈ ਨਾ, ਜਿਹੜੇ ਓਬਲੀਗੋ ਚ ਲਾਸਟ ਤਿੰਨ ਹੈਗੇ ਨਾ ਉਹ ਤਿੰਨ ਅਲਤ ਪੋਲੀਸੀਆ ਅਲਤ ਸਤਸੀਓਨੇ ਇੱਕ ਦੁਗਾਨਾ ਤਿੰਨ ਉਹ ਓਬਲੀਗ ਵਾਲੇ ਚੈਪਟਰ ਚ ਹੈਗੇ ਉਹ ਹੈ। ਇਹ ਪੁਲਿਸ ਵਾਲੇ ਤਾਂ ਦੋ ਸਾਈਨ ਹੁੰਦੇ ਉਹ ਚ ਰੁਕਣਾ ਜ਼ਰੂਰੀ, ਪਰ ਹੈਗਾ ਸਮਾਫਰੋ ਪੇਰ ਵੀਕੋ ਲਾਰੀ ਦਾ ਪ੍ਰੀ ਅਵੀਜ਼ੋ ਹੈ 150 ਮੀਟਰ ਪਹਿਲਾਂ ਅੱਗੇ ਜਾ ਕੇ ਸਾਨੂੰ ਇੰਪਿਆਂਤੋ ਸੈਮਾਫੋਰੀਕੋ ਮਿਲੂਗਾ ਲੈਟਾਂ ਮਿਲੂਗੀਆਂ, ਤਾਂ ਪੁਲਿਸ ਵਾਲਾ ਦਾ ਕੋਈ ਇੰਨਾ ਲਿੰਕ ਨਹੀਂ ਹੈਗਾ ਫਾਲਸੋ। ਫਿਰ ਉਹ ਕੂਰ ਵੀ ਆ ਗਿਆ ਇਹ ਨੱਚੇ ਸਾਰੀ ਉਹ ਰੈਗੂਲਾਰੇ ਲਾ ਵੇਲੋਚੀਤਾ, ਇੰਨੀ ਗੱਲ ਸਹੀ ਹੈ ਕੰਮ ਦੱਸਦਾ ਵੀ ਜ਼ਰੂਰੀ ਹੈ ਹੌਲੀ ਕਰ ਲਓ ਵੇਰੋ ਕਰਕੇ ਚੈੱਕ ਜ਼ਰੂਰ ਕਰਨਾ ਹੈ ਕਿਹਦੇ ਹਿਸਾਬ ਨਾਲ ਇਨ ਰਿਲੇਸ਼ਨ ਕਿਹਦੇ ਸੰਬੰਧ ਵਿੱਚ ਕਿਹਦੇ ਹਿਸਾਬ ਨਾਲ ਕੁੰਦਿਤਸੀਓਨੇ ਦੀ ਕਾਰੀਕੋ ਦੈਲ ਵੇਖ ਲਓ। ਹਾਂ ਕਾਰੀਕੋ ਦਾ ਹਮੇਸ਼ਾ ਰੋਲ ਰਹਿਣਾ ਹੈ ਲੋਡ ਦੇ ਹਿਸਾਬ ਨਾਲ, ਹਾਂ ਲੋਡ ਦੇ ਹਿਸਾਬ ਨਾਲ ਸੈੱਟ ਕਰ ਲਓ ਲੋਡ, ਸੜਕ ਦੀ ਹਾਲਤ, ਡਰਾਈਵਰ ਦੀ ਹਾਲਤ, ਗੱਡੀ ਦੀ ਹਾਲਤ, ਟਾਇਰਾਂ ਦੀ ਹਾਲਤ, ਮੌਸਮ ਸਾਰਾ ਕੁਛ ਦੀ ਗੱਲਾਂ ਦੀ ਹੈਗੀਆਂ ਜਿਹੜੀਆਂ ਗੱਲਾਂ ਆਮ ਮੈਨੇ ਰੱਖਦੀਆਂ ਤਾਂ ਕਾਰੀਕੋ ਦੇ ਹਿਸਾਬ ਨਾਲ ਰੱਖ ਲਓ ਠੀਕ ਹੈ। ਬੱਚੇ ਆ ਗਏ ਤਾਂ ਵੀ ਧਿਆਨ ਨਾਲ ਅਚਾਨਕ ਹੋ ਸਕਦੇ ਹੈ ਇਹ ਵਿਤਾਤੋ ਸੁਰਪਸਾਰੇ ਇਹ ਵੀਕੋਲੀ ਓਵਰਟੇਕ ਮੰਨਾ ਹੈ ਬੱਚੇ ਆ ਗਏ ਨਾ ਜ਼ੋਨਾ ਜਿਹਨੂੰ ਕਹਿੰਦੇ ਜ਼ੋਨਾ ਫ੍ਰੀਕੁਇੰਤਾ ਤੋਂ ਦਾ ਬੰਬੀ ਨੇ ਸਕੂਲ ਜਰਦੀਨੋ ਪੁਬਲਿਕੋ ਕੰਪੋ ਜੋਕੀ ਉਹ ਹੋ ਸਕਦੇ ਕਿ ਸੋਨੋ ਫਿਰਮਾਤੀ ਮੰਨਾ ਓਵਰਟੇਕ ਜਿਹੜੇ ਰੁਕੇ ਹੈ ਵੀਕੋਲੀ ਪਿਰ ਫਾਰ ਲਾਸ਼ਾਰੇ ਅਤਰਾ ਵਿਰਸਾਰੇ
फिर लाशारे यात्रा पे सारे क्रॉस कराने वास्ते बच्चे ने गड्डी को रुकी है, तो फिर तो उन्होंने ओवरटेक थोड़ी कर लपना क्योंकि वो बच्चे ने सही कर लेता। ओह जंगली जानवर एनिमाली सलवाती जी, एनिमाली सलवाती जी तो ये तो ठीक है, पर कहता ओबलीगो की करता है मारचारे करो चेंत्रो दिला सरा सेंटर से चलो, सेंटर से तो कभी भी नहीं चलना ठीक है ना। पर एक सवाल आंदा जदों बर्फ पई होवे ता बाला मार जी ने दैस्त्रो नारो, एक सवाल आंदा जदों बहुत बर्फ पई होवे जदों गैचातो रोड है ना तो तिलकना रोड है तो बाला सज्जे पासे ना रुको कि तिलक के बाहर ना निकल जाए, तो वो सवाल है भी बाहर किनारे ते नारो वो तो ठीक है, पर सेंटर च चलने वाला कोई भी सवाल नहीं साढ़े क्योंकि सेंटर च चलना कोई नहीं है फालतू। और वो तीनों होंगे छोटा टायर स्टिपनी और स्कोर सो जो हेल्प स्टिपनी जो छोटा साइज होंगे थोड़ा ज्यादा कहता नो ने कौन तो ट्रांजिटो आई वीकली जिन्हें ने रोती स्टिपनी पाई है टायर पेंचर हो गया तो दूसरे पा लिया अलाउड उन्होंने अलाउड तो है, पर उनका स्पीड लिमिट है साड़ी कितनी है 80, 80 तो उपर नहीं जा सकते पर जा सकते छेती छेती बदल लो दसा दिन उन्होंने टायर अपना छेती करा के कर लो, पर अलाउड नहीं है ट्रांजिट इदा की कोई गल नहीं है, ट्रांजिट तो अलाउड ही है रोतीनो ना बंकी ना खराब है हम इतों बोल देना बंकी ना खराब है बंकी ना चिदे बोले बंकी ना नॉन प्राती काबिले बंकी ना पेरीकोलोजा तो यही है नॉन प्राती काबिले हो गए सारे पेरीकोलो की अलागा मैं तो पानी भरना हों पानी भरना नहीं किनारे हूँ इस भी बड़ा किनारे थे नारो सज्जे पासे ये भी बड़ा सज्जे पास उदाम सच्चे सज्जे पासे रहने ये क्योंकि कुनेता लतराले जी देख सकते खाली च डिग सकते डूंगा खेत हो सकता साडा दे अलागा मैं तो कोई लिंक नहीं है। हाँ ये लुंगेसा लग सकती कि लंबा रोड है स्पीड लिमिट भी लग सकती है लाना जरूरी कोई नहीं है। हाँ लुंगेसा वाला लग सकता है कि लंबा रोड है किनारा खराब है बाकी इना पेरी क्लोज है अलागा मैं तो गलत पोस्टो इस नाले शहर के बिच नई चंत्री पिता प्रिनुंचा की करता है इंक्रोचो हो रहा है क्रोसिंग हो रही है कौन उन्हें लीनिया त्रान भी आ रही है। हाँ ट्राम है फिलोबुस नहीं की ट्राम लीनिया त्रान भी आ रही है नॉन रेगुलर लाइटा नहीं लगी उत्थे समाफर नहीं लगे सही गल है तो बस यही है उन्होंने पहल पहल देनी है ट्राम नू ते जो बिनारी उपर सस्ता सस्ता करना नहीं गा तो ध्यान हम एक स्पासीओ घट जानी है हम वह भी चलन लग जानी बच्चे तो यह सवाल होंगे स्पासीओ घट जानी है तो सारी गल ठीक ही है नॉन रेगुलर का समाफर और फिर कूर्व है अलाउड है फितुआरे ला फिरमाता फिरमाता कर सकते कूर्व जब इदा के हालात होंगे फिरमाता सोचता इनवर्सोने की मार्चा ते रेत्रो मार्चा चारों का मना ही मना है ओवरटेक भी आम तौर पर मना ही होंगे बाकी तीन हालात दस ही है जो अलाउड होंगे सेंसोनिको कर जाते अलग अलग से एक साइड जाने दो कुर्सी फिर ओवरटेक कर सकते हैं पर आम तौर पर ओवरटेक मना होंगे ये अलाउड है फरमाता करना नहीं फरमाता नहीं कर सकते इंग्रेस होती है जू सफारी कहती है चिड़ियाघर कह दो जो जंगली चिड़ियाघर इदा थोड़ी है एनिमाली सलवाती जी क्रॉस कर सकते हैं खतरा है हौली चलो फोरन हॉर्न नहीं मारने पोंते मोबिले दे आ लाइट नहीं होंगी पोंते मोबिले से उही लूचे रोसे लंपे जंते होंगे है जेडे अपा पसाजो लिवेलो सेंसा बैरीयर सेमी बैरीयर च मिलते उ इतने मिलते हैं तो यह नॉर्मल है पोंते मोबिले ना कोई लिंक नहीं इनवीता यह की कहता है इनवाइट करता उसका डिमांड करता है पर अपन कहता बोल दें इनवीता रिकेदे कंपोरता तिना कहता कह दें कि कहता है कौनसीदरारे ध्यान च कर लो इवेंचुअली कोई कंपोरता मेहनती बिहार इंप्रूदेंती ना समझदारी आला असावधानी आला फंचुअली छोटे बच्चों का। हाँ बच्चों के नाल इंप्रूदेंटो इंप्रोविजामेंते एक तीसरा वर्ड होंगे इंप्रेवेदीबली तीन वर्ड बच्चों के नाल आंदे आंदे जे आओगे सवाल फिर करना क्योंकि बच्चे ना समझदार अचानक इंप्रोविजामेंते इंप्रेविदीबली जो अंदाजा नहीं दसते जब बिहार बच्चों का होंगे तो सवाल बच्चे तीन वर्ड आऊंगे तो ठीक ही कर देना तो ध्यान च कर लो बिहार ना समझ आ छोटे बच्चों का सही गल है बच्चे आ सकते अचानक ये साइन आपस हाँ ये दोनों कट्ठे लगे होंगे पो एस रबी ना तो अल सिनेले भी बिल्कुल नाल लगे होंगे स्टोप तिना च ही लग्या होंगे जरा तीनों पसाजो लवेलो च लगे होंगे ये सेंसा बैरीयर है तो ये नाल भी लगे दोनों कट्ठे लगे हुए हैं अत्रा वैसा मेन तो पैदो नाले ये 150 मीटर पहला है अगे जाके सू मिलना है जोड़ा चोरस निशान हों नीले रंग का उच्च पैदल इंडीकेशन वाला साइन हों बिल्कुल उपर मिलना अत्रा वैसा मेन तो जमीन के उपर बनया होना है स्त्रीशिया बने होने इदा ही होगा ना तो यह अत्रा वैसा मेन तो हो गया क्योंकि कई बार थोड़ा जहा भुलेखा लग जाता तो फिर इतने कोई फोटो है नहीं गी अत्रा वैसा मेन्थो
पैदा ना ले, आ हैगी फोटो शायद जे, है ना, जिदा आ साइकिल दी हो गई है, आ 150 मीटर पहला आ साइकिल दा इंडिकेशन वाला साइन हो गया, इत्थे जमीन ते बना, इदां ही पैदल दा होगा, इदां ही पैदल दा होगा। आ ट्राम दी होगी, ट्राम दी क्रॉसिंग आ रही है बई, हुण इहदे उपर सोचता फरमाता नहीं करना, ठीक है ना। इदां ही 150 मीटर पहला लग्या होगा पैदलां दी पटरी। एक फोटो जी होर मिल जाती तो मैं थोड़ा, चलो जी, तो ये 150 मीटर पहला लग्या होगा अगे पसाच ओह यात्रा वैरसा मैं तो पैदा ना ले। सवाल की सीगा बिजोनिया रलन तारे हौली हो जाओ, देख के हौली हो जाना कि अगे शायद पैदल हो गए, परंतु हो जाओ आर एस तार सी रुकन वास्ते तैयार हो जाओ, से जे ची सोनो पैदल नहीं, जे पैदल हो गए तो फिर रोक लवोंगे जेडे क्रॉस कर रहे, सारी गल ठीक है। ਇਹ ਪੈਰੀਕਲ ਉਹਦਾ ਅੱਗੇ ਇੰਡੀਕੇਸ਼ਨ ਦਾ ਲੱਗਿਆ ਹੋਣਾ ਜ਼ਮੀਨ ਤੇ, ਸਿਨੈਲੈਥਿਕ ਹੋਰੀਜ਼ੋਂਟਲੇ ਬਣੀ ਹੋਣੀ ਆ, ਠੀਕ ਹੈ ਨਾ। ਇਹ ਸਿਨੈਲੈ ਪ੍ਰੋਨੰਸ਼ਾ ਕਰਦਾ ਕਾਜ਼ੋ ਦੀ ਫੋਰਤੇ ਵੈਂਤੋ ਲਤਰਾਲੇ, ਹਾਂ ਤੇਜ਼ ਹਵਾ ਦੇ ਵਿੱਚ ਉਨ ਪੈਰੀਕਲ ਇੱਕ ਖਤਰਾ ਕੇ ਆ ਮਜੋਰੇ, ਹਾਂ ਜਿਹੜਾ ਜ਼ਿਆਦਾ ਹੈ ਕਿਹਨਾਂ ਵਾਸਤੇ, ਵੀ ਕੋਲੀ ਜਿਨ੍ਹਾਂ ਨੇ ਤ੍ਰੈਨਾਨੋ ਖਿੱਚੀ ਜਾਂਦੇ ਆ ਕਾਰਾਵਾਨ ਪਾਈ ਹੋਈ ਹੈ ਪਿੱਛੇ, ਹਾਂ ਉਹਨਾਂ ਨੂੰ ਖਤਰਾ ਜ਼ਿਆਦਾ ਕਿਉਂਕਿ ਉਲਟ ਸਕਦੀ ਹੈ, ਹਲਕੀਆਂ ਗੱਡੀਆਂ ਨੂੰ ਖਤਰਾ ਜ਼ਿਆਦਾ ਹੈ। ਜਿੱਦਾਂ ਜਿੱਦਾਂ ਜਗ੍ਹਾ ਸੁਪਰਫਿਸ਼ੀ ਵਧਾਈ ਜਾਵਾਂਗੇ ਉਦਾਂ ਉਦਾਂ ਖਤਰਾ ਵਧੀ ਜਾਣਾ। ਸੁਪਰਫਿਸ਼ੀ ਮਤਲਬ ਜਿੱਦਾਂ ਅੱਜ ਗੱਡੀ ਵਧਾਈ ਜਾਵਾਂਗੇ, ਪਿੱਛੇ ਟਰਾਲੀ ਪਾ ਲਈ ਹੈ, ਹੋਰ ਵੱਡੀ ਪਾ ਲਈ, ਉੱਚੀ ਪਾ ਲਈ ਹੈ, ਜਗ੍ਹਾ ਜਿੱਦਾਂ ਜਿੱਦਾਂ ਵਧੀ ਜਾਊਗੀ ਉਨਾ ਖਤਰਾ ਵਧੀ ਜਾਣਾ, ਹਲਕੀ ਗੱਡੀ ਨੂੰ ਜ਼ਿਆਦਾ ਖਤਰਾ ਹੈ। ਤਾਂ ਹੌਲੀ ਚੱਲੋ, ਸਟੇਅਰਿੰਗ ਕੱਸ ਕੇ ਫੜ ਲਓ। ਤਾਂ ਇਹ ਸਵਾਲ ਠੀਕ ਹੀ ਹੈ, ਖਤਰਾ ਹੈ ਜ਼ਿਆਦਾ। ਇਹ ਹੁਣ ਦੇਖੋ ਬੈਰੀਅਰ ਵੀ ਹੋ ਸਕਦਾ, ਸੈਮੀ ਬੈਰੀਅਰ ਵੀ ਹੋ ਸਕਦਾ ਇਸ ਤੋਂ ਬਾਅਦ, ਹੈ ਨਾ, ਬੈਰੀਅਰ ਜਾਂ ਸੈਮੀ ਬੈਰੀਅਰ। ਜੇ ਬੈਰੀਅਰ ਹੋਊਗਾ ਤਾਂ ਇੱਕ ਲੈਟ ਹੋਊਗੀ ਲੂਚਰਾ ਸਫੀਸਾ, ਜੇ ਸੈਮੀ ਬੈਰੀਅਰ ਹੋਇਆ ਤਾਂ ਲੂਚੇ ਰੋਸਾ ਲੰਪੇ ਜਾਂਦੇ, ਠੀਕ ਹੈ, ਕਿਉਂਕਿ ਜਾਂਦੇ ਜਾਂਦੇ ਇੱਕ ਫੋਟੋ ਦੇਖ ਲਓ, ਦੇਖਣਾ ਤਾਂ ਕੀ ਹੈ, ਜੇ ਤੁਹਾਨੂੰ ਸ਼ੱਕ ਹੋਇਆ ਇਹਦੇ ਵਿੱਚ ਤਾਂ ਆਹ ਸਕਰੀਨਸ਼ੋਟ ਲੈ ਲਿਓ, ਉੱਚ ਹੈਗਾ ਆ ਬੈਰੀਅਰ ਸੈਮੀ ਬੈਰੀਅਰ, ਲੈਟ ਦਾ ਫਰਕ ਹੈ, ਬਾਕੀ ਸਾਰੇ ਸਾਈਨ ਹੋਏ, ਸੈਂਸਾ ਬੈਰੀਅਰ ਦਾ ਨਿਸ਼ਾਨ ਹੀ ਲੱਗ ਹੁੰਦਾ, ਉਹਦੀ ਲੈਟ ਹੁੰਦੀ ਹੈ, ਤਾਂ ਸਕਰੀਨਸ਼ੋਟ ਲੈ ਕੇ ਰੱਖ ਸਕਦੇ ਜੇ ਤੁਹਾਨੂੰ ਲੱਗਦਾ ਹੈ, ਤਾਂ ਬਾਕੀ ਤਾਂ ਚਲੋ ਕਲੀਅਰ ਹੋ ਹੀ ਗਿਆ। ਤਾਂ ਇਹ ਕਹਿੰਦਾ ਸੇ ਵੀਕਲੋ ਸੀ ਫੇਰਮਾ ਹੋ ਗਿਆ, ਜੇ ਵੀਕਲੋ ਰੁਕ ਗਿਆ ਫਿਰ ਆਵਾਰੀ ਹੈ, ਖਰਾਬ ਹੋਣ ਕਰਕੇ ਸੂਈ ਬਿਨਾਰੀ ਪਟਰੀ ਦੇ ਉੱਪਰ ਰੁਕ ਗਿਆ, ਹੈ ਨਾ, ਤੁਹਾਨੂੰ ਧੱਕਾ ਮਾਰ ਕੇ ਬਾਹਰ ਕੱਢਾਂਗੇ ਛੇਤੀ ਛੇਤੀ, ਪਹਿਲੀ ਗੱਲ ਤਾਂ ਆਪ ਕੋਸ਼ਿਸ਼ ਕਰੋ ਧੱਕਾ ਮਾਰ ਕੇ ਬਾਹਰ ਕੱਢੋ ਤੇ ਚੇਤਾਵਨੀ ਦਿਓ, ਤਾਂ ਦੇਵੇ ਅੱਧ ਤਾਰੇ ਅਡੋਪਟ ਕਰ ਲਓ। ਅਡੋਪਟ ਵਾਲੇ ਵੀ ਸਵਾਲ ਫੇਰ ਹੁੰਦੇ ਆ, ਪੜ੍ਹਨਾ ਜ਼ਰੂਰ ਹੈ ਕਿਉਂਕਿ ਅੱਧੋ ਤੰਦੋ ਵਰਡ ਆਉਂਦਾ ਉਹ ਫਾਲਸ ਹੈ, ਅੱਧੋ ਤਾਰੇ ਵਾਲੇ ਫੇਰ ਹੈਗੇ, ਪਰ ਪੜ੍ਹਨਾ ਜ਼ਰੂਰ ਹੈ। ਕਹਿੰਦਾ ਕੌਂਦੂ ਸ਼ੰਤ ਦੇਵੇ ਅੱਧੋ ਤਾਰੇ ਹਰ ਇੱਕ ਵਰਤੇ ਓਨੀ ਇਨੀਸ਼ੀਏਟਿਵਾ ਉਤਲੇ, ਹਰ ਸ਼ੁਰੂਆਤ ਉਪਯੋਗੀ, ਉਤਲੇ ਉਪਯੋਗੀ ਇਨੀਸ਼ੀਏਟਿਵਾ ਸ਼ੁਰੂਆਤ, ਹਰ ਇੱਕ ਉਪਯੋਗੀ ਸ਼ੁਰੂਆਤ ਕਰੋ। ਅਲਫੀਨੇ ਹੁੰਦਾ ਮਾਮਲਾ ਦੀ ਅਵਿਤਾਰੀ ਇੰਚੀਡੈਂਟ, ਐਕਸੀਡੈਂਟ ਬਚਾਉਣ ਦੇ ਮਾਮਲੇ ਚ, ਆਪਣੇ ਮੈਂ ਤਰੀਕੇ ਨਾਲ ਬੋਲਦਾ ਪਿਆ, ਅਲਫੀਨੇ ਹੁਣ ਹੋਰ ਤਾਂ ਵੀ ਇਸ ਤਰੀਕੇ ਨਾਲ ਕਹਿ ਸਕਦੇ, ਮੈਂ ਇਹਨੂੰ ਮਾਮਲਾ ਕਹਿ ਦਿੰਦਾ। ਕਿਸ ਮਾਮਲੇ ਚ? ਐਕਸੀਡੈਂਟ ਤੋਂ ਬਚਣ ਵਾਸਤੇ ਅਡੋਪਟ ਕਰੋ ਹਰ ਇੱਕ ਉਪਯੋਗੀ ਸ਼ੁਰੂਆਤ, ਕਿਹੜੀ ਕਿਹੜੀ ਹੈ? ਗੱਡੀ ਨੂੰ ਬਾਹਰ ਕੱਢਣਾ, ਚਾਹੇ ਸਾਨੂੰ ਬੈਰੀਅਰ ਵੀ ਤੋੜਨਾ ਪੈ ਜਾਵੇ, ਬਾਹਰ ਕੱਢਣਾ ਪਊਗਾ ਗੱਡੀ ਨੂੰ, ਤੇ ਧੱਕਾ ਮਾਰੋ ਤੇ ਚੇਤਾਵਨੀ ਦਿਓ ਉਹਨਾਂ ਨੂੰ, ਇਹੀ ਗੱਲਾਂ ਹੈ। ਤੇ ਠੀਕ ਹੈ, ਅੱਧ ਤਾਰੇ ਤੋਂ ਫਿਰ ਹੋ ਗਿਆ, ਇਹ ਉਹੀ ਸਵਾਲ ਆ ਗਿਆ ਨਾ। ਇਹ ਹੈਗਾ ਪੈਰੀਕਲ, ਉਹਦਾ 150 ਮੀਟਰ ਬਾਅਦ ਇੰਡੀਕੇਸ਼ਨ ਦਾ ਸਾਈਨ ਲੱਗਿਆ ਹੋਣਾ, ਤੇ ਫਿਰ ਆਹ ਫੋਟੋ ਚ, ਕਿਉਂਕਿ ਕਈ ਵਾਰ ਕਨਫਿਊਜ਼ਨ ਰਹਿੰਦਾ ਮੈਂ ਤਾਂ ਦਿਖਾਉਂਦਾ ਮੈਂ, 150 ਮੀਟਰ ਪਹਿਲਾਂ ਪੈਰੀਕਲ ਉਹਦਾ, 150 ਮੀਟਰ ਬਾਅਦ ਜ਼ਮੀਨ ਦੇ ਉੱਪਰ ਅਤਰਾ ਵੈਰਸਾ ਮੈਨ ਤੋਂ ਬਣੀ ਹੋਈ ਹੈ ਸਾਈਕਲਾਂ ਦੀ, ਤੇ ਨਾਲ ਇੰਡੀਕੇਸ਼ਨ ਦਾ ਸਾਈਨ ਲੱਗਾ, ਉਹ ਇੰਡੀਕੇਸ਼ਨ ਦਾ। ਤੇ ਸਾਡਾ ਤੇ ਸੱਜੇ ਪਾਸੇ ਹੈਗੀ ਪੈਟ ਪਟਰੀ, ਕਿਹਨਾਂ ਦੀ? ਸਾਈਕਲ ਤੇ ਪੈਦਲ ਮਿਕਸ, ਉਹ ਪਟਰੀ ਹੈ, ਉਹ ਵਿਆਲੇ ਪੈਦੋ ਨਾਲੇ ਹੈ, ਫਿਰ ਕੋਰਸੋ ਪੈਦੋ ਨਾਲੇ, ਜਿਹੜੀ ਵਿਚਾਲੋ ਲੰਘਦੀ ਆ ਉਹ ਅਤਰਾ ਵੈਰਸਾ ਮੈਨ ਤੋਂ। ਹੁਣ ਤੁਹਾਨੂੰ ਪਤਾ ਲੱਗ ਗਿਆ ਜੋ ਅੱਗੇ ਪੈਦਲ ਨਿਕਲਦੇ ਉਹਦਾ ਨਿਸ਼ਾਨ ਨਹੀਂ ਲਾਇਆ ਹੋਇਆ, ਤਾਂ ਨਿਸ਼ਾਨ ਤੁਸੀਂ ਆਪ ਹੀ ਸੋਚ ਲਓ, ਉਹ ਜਿੱਥੇ ਪੈਦਲ ਨਿਕਲਿਆ ਉੱਥੇ ਪੈਦਲ ਵਾਲੀ ਕ੍ਰੋਸਿੰਗ ਹੋਊਗੀ, ਇੱਥੇ 150 ਮੀਟਰ ਤੇ ਉਹਦਾ ਉਹ ਲੱਗਿਆ ਹੋਊਗਾ। ਇਹ ਕਹਿੰਦਾ ਜੀ ਨੋ ਨੈਕ ਕੌਨਸੈਂਤੀ ਤੋਂ ਸੁਰਪਾ ਸਾਰੇ, ਜਦੋਂ ਵੀ ਅਤਰਾ ਵੈਰਸਾ ਮੈਨ ਤੋਂ ਆ ਜਾਏ, ਚਾਹੇ ਪੈਦਲਾਂ ਦੀ ਸਾਈਕਲ ਦੀ, ਅਤਰਾ ਵੈਰਸਾ ਮੈਨ ਤਾਂ ਓਵਰਟੇਕ ਅਲਾਊਡ ਨਹੀਂ ਗਾ, ਬਸ ਧਿਆਨ ਕਰ ਲੈਣਾ, ਕਿਉਂਕਿ ਉਹ ਪੈਦਲ ਨੂੰ ਜੋ ਗੱਡੀ ਖੜੀ ਤਾਂ ਵੀ ਨਹੀਂ ਕਰਨਾ, ਜੇ ਸਾਈਕਲ ਪੈਦਲ ਕੋਈ ਕ੍ਰੋਸ ਕਰ ਰਿਹਾ ਤਾਂ ਵੀ ਨਹੀਂ ਓਵਰਟੇਕ ਕਰਨਾ, ਓਵਰਟੇਕ ਕਰਨਾ ਨਹੀਂ ਇੱਥੇ, ਬਸ ਅਲਾਊਡ ਨਹੀਂ ਓਵਰਟੇਕ। ਵੀ ਕੋਲ ਜਿਹੜੇ ਅਰੈਸਟ ਹੋਏ ਆ ਪੇਅਰ ਫਾਰ ਅਤਰਾ ਵਰਸਾਰੇ ਕ੍ਰੋਸ ਕਰਨ ਵਾਸਤੇ ਸਾਈਕਲ ਵਾਲਿਆਂ ਨੂੰ, ਤੇ ਉਹ ਗੱਡੀ ਖੜੀ ਗਈ ਉਹਨੂੰ ਕ੍ਰੋਸ ਕਰਨ ਵਾਸਤੇ, ਉਹਨੂੰ ਓਵਰਟੇਕ ਨਹੀਂ ਕਰਨਾ, ਤਾਂ ਗੱਲ ਠੀਕ ਹੀ ਹੈ, ਅਤਰਾ ਵੈਰਸਾ ਮੈਨ ਤੋਂ ਓਵਰਟੇਕ ਮਨਾ ਹੁੰਦਾ, ਵੇਰੋ ਹੀ ਹੈ ਸਵਾਲ ਹੁੰਦਾ, ਠੀਕ ਹੈ ਜੀ। ਇਹ ਹੁਣ ਅਨਿਮਾਲੀ ਡੋਮੈਸਟੀਸ਼ੀ ਆ ਗਏ, ਹੈ ਨਾ, ਭੇਡਾਂ ਗਾਈਆਂ ਕੁਛ ਵੀ, ਓਬਲੀਗਾ ਤੋਰੀ ਹੋਏ, ਕਹਿੰਦਾ ਪਹਿਲੀ ਗੱਲ ਤਾਂ ਜਦੋਂ ਵੀ ਸਨੈਲੀ ਪੈਰੀਕੁਲ ਹੋ ਨਾ, ਇਹ ਚ ਓਬਲੀਗੋ ਨੀ ਗਾ, ਇਹ ਚ ਇੱਕ ਤੁਹਾਡਾ ਖਤਰਾ ਹੈ, ਖਤਰੇ ਚ ਤੁਹਾਡੀ ਜ਼ਿੰਮੇਵਾਰੀਆਂ ਬਣਦੀਆਂ, ਹੈ ਨਾ। ਓਬਲੀਗੋ ਕੀ ਹੈ?
ਉਬਲੀ ਕੋ ਹੌਲੀ ਕਰਨਾ ਕਿ ਤੁਹਾਡੀ ਜ਼ਿੰਮੇਵਾਰੀ ਹੈ ਹੌਲੀ ਕਰਨ ਦੀ। ਤਾਂ ਉਬਲੀ ਕੋ ਤੋਂ ਇੱਥੋਂ ਸ਼ੱਕ ਪੈ ਜਾਂਦਾ ਵੀ ਉਬਲੀ ਕੋ ਕੁਛ ਵੀ ਨਹੀਂ ਹੈਗਾ ਵੀ ਆਹ ਕਰਨਾ ਜ਼ਰੂਰੀ ਨਹੀਂ, ਹੌਲੀ ਕਰ ਲਓ ਉਹ ਕਰ ਲਓ ਬਹੁਤ ਕੁਛ ਕਰਨਾ ਸੀ। ਇਹ ਕਹਿੰਦਾ ਯੂਜ਼ ਕਰੋ ਰੈਪੀ ਤੂਤਾ ਮੈਨਤੇ ਬਾਰ ਬਾਰ ਅਵੀਜ਼ਾ ਤੋਰੇ ਕੁਸ਼ਤੀ ਕੋ, ਯਾਨੀ ਕਿ ਹੋਰਨ ਫਿਰ ਲੁੰਤਾ ਨਾਲੇ ਨਿਮਾਲੀ ਜਾਨਵਰ ਭਜਾਉਣ ਵਾਸਤੇ ਹੋਰਨ ਮਾਰਨ। ਹੋਰਨ ਮਾਰਨ ਦਾ ਸਲਿਊਸ਼ਨ ਸਾਡੇ ਕੋਲ ਕਦੀ ਹੈ ਹੀ ਨਹੀਂਗਾ। ਹੋਰਨ ਮਾਰਨ ਵਾਲਾ ਸਭ ਗਲਤ ਹੀ ਆ। ਹਾਂ, ਸਿਰਫ ਹੋਰਨ ਕਦੋਂ ਮਾਰ ਸਕਦੇ ਹਾਂ ਜਦੋਂ ਅਸੀਂ ਟਰਾਂਸਪੋਰਟ ਕਰਦੇ ਹਾਂ ਬਿਮਾਰ ਬੰਦੇ ਅਮਲਾਤੀ ਵਗੈਰਾ ਵੀ, ਜਾਂ ਪੈਰੀ ਕੋਲੋ ਇਮੀਦਿਆਤੋ ਅਚਾਨਕ ਖਤਰਾ ਆ ਜਾਵੇ ਫਿਰ ਹੋਰਨ ਮਾਰ ਸਕਦੇ ਹਾਂ, ਸਵਾਲ ਆਉਂਦੇ ਆ। ਜਾਂ ਆਪਾਂ ਕਹਿ ਦਿੰਦੇ ਹਾਂ ਇੱਕ ਜਦੋਂ ਆਪਾਂ ਕਿਸੇ ਸਾਈਕਲ ਨੂੰ ਜਾਂ ਦੂਏ ਰੋਤੇ ਵਾਲੇ ਨੂੰ ਓਵਰਟੇਕ ਕਰਨਾ, ਉਦੋਂ ਵੀ ਅਸੀਂ ਥੋੜ੍ਹਾ ਜਿਹਾ ਕੋਲਪੋ ਦੀ ਕਲਕਸ ਉਹਨੂੰ ਮਾੜਾ ਜਿਹਾ ਹੋਰਨ ਮਾਰ ਸਕਦੇ ਹਾਂ, ਉਦੋਂ ਹੀ ਮਾਰ ਸਕਦੇ ਹਾਂ ਓਵਰਟੇਕ ਕਰਨਾ ਕਿਸੇ ਨੂੰ, ਛੋਟੀ ਗੱਡੀ ਵਾਲੇ ਨੂੰ, ਸਾਈਕਲ ਵਾਲੇ ਨੂੰ ਕਰਦੇ ਤਾਂ ਹੋਰਨ ਮਾਰਦੇ ਨਾ ਉਹ ਚੀਜ਼ ਮਾਰ ਸਕਦੇ ਹਾਂ, ਸਵਾਲ ਆਉਂਦਾ ਹੈ। ਤਾਂ ਜ਼ਰੂਰੀ ਆ ਹੋਰਨ ਮਾਰਨਾ ਤਾਂ ਸਵਾਲ ਗਲਤ ਹੈ। ਕੁਨੇਤਾ ਫੇਰ ਆ ਗਈ, ਹੁਣ ਜਿੱਦਾਂ ਤੁਸੀਂ ਦੋ ਤਿੰਨ ਸਕੈਰ ਇਸ ਤੋਂ ਬਾਅਦ ਕਰੋਗੇ ਤੁਹਾਨੂੰ ਪਤਾ ਲੱਗ ਜੂਗਾ ਇਹਦਾ ਸਵਾਲ ਕਿਹੜੇ ਹੈ। ਫੰਗੋ ਚਿੱਕੜ ਹੋਈ ਦਤਰੀਤੀ ਅਕੂਮਲ ਉਹਦੀ ਅਕਵਾ ਅਲਗਾ ਮਿੰਤੂ ਹੋ ਜੂਗੀ, ਛੋਕਰਾਂ ਨੂੰ ਨੁਕਸਾਨ ਹੋ ਸਕਦਾ ਹੈ, ਵਿਜੀਬਿਲਟੀ ਦਾ ਕੋਈ ਚੱਕਰ ਨਹੀਂ, ਓਵਰਟੇਕ ਦਾ ਕੋਈ ਚੱਕਰ ਨਹੀਂ, ਪਹਿਲਾਂ ਆਊਗਾ ਦਚੇਜ਼ਾ ਫਿਰ ਆਊਗਾ ਸਲੀਤਾ, ਇੰਨੇ ਸਵਾਲ ਹੈ। ਸਟੇਅਰਿੰਗ ਕੱਸ ਕੇ ਫੜ ਲਓ ਉਹ ਤਾਂ ਚਲੋ ਜੇ ਸਵਾਲ ਆਊਗਾ, ਇੱਦਾਂ ਜੇ ਦੋ ਤਿੰਨ ਸਕੈਰੇ ਤੁਸੀਂ ਹੋਰ ਕਰ ਲਓਗੇ ਤੁਹਾਡਾ ਪੂਰਾ ਕੰਸੈਪਟ ਕਲੀਅਰ ਹੋ ਜਾਊਗਾ। ਇਸ ਤੋਂ ਬਾਅਦ ਗੌਤਨ ਕਰ ਲਓ, ਮੈਂ ਅਗਲਾ ਫਿਰ ਇਸ ਤੋਂ ਬਾਅਦ ਅਗਲਾ ਚੈਪਟਰ ਹੀ ਕਰਾਊਂਗਾ, ਹੈ ਨਾ। ਇਹ ਨਿਚੇ ਸਾਰੀ ਹੋ, ਹੁਣ ਮੈਂ ਕੰਮ ਪੜ੍ਹਨਾ ਬਾਕੀ ਨਹੀਂ ਪੜਿਆ। ਜ਼ਰੂਰੀ ਹੈ ਮੁਦਰਾ ਰੇਲਾ ਵਿਲੋਚੀ ਦਾ ਕੰਮ, ਠੀਕ ਹੈ ਬਸ ਚੈੱਕ ਕਰਨਾ। ਸੋਲੋ ਮਾਂ ਮਿੰਤਰੇ ਤਿੰਨ ਵਰਡ ਨਾਣ ਤਿੰਨ ਫਾਲਸੋ ਕਰ ਦਿੰਦੇ ਨੇ ਜਾਤ ਸਵਾਨ, ਕਿਸ ਵਾਸਤੇ ਕਹਿੰਦਾ ਮਨ ਤੇ ਨੇਰੇ ਕੰਟਰੋਲ ਕੰਟਰੋਲ ਰੱਖਣ ਵਾਸਤੇ, ਗੱਲ ਠੀਕ ਹੀ ਸੀਗੀ। ਸੋਲੋ ਮਾਂ ਮਿੰਤਰੇ ਨਹੀਂ ਆਇਆ, ਸਵਾਲ ਗਲਤ ਨਹੀਂ ਹੋਇਆ। ਐਰੋਪਲਾਨੀ ਬੱਸ ਆ ਕੋ ਤਾਂ ਨੀਵੇਂ ਜਹਾਜ਼ ਆ ਗਏ, ਤਾਂ ਨੀਵੇਂ ਜਹਾਜ਼ ਨਾਲ ਸਾਨੂੰ ਸਵਾਲ ਯਾਦ ਆਉਣੇ ਚਾਹੀਦੇ ਆ। ਅਜੇ ਸਵਾਲ ਮੈਂ ਪੜ੍ਹਦਾ ਨਹੀਂ ਗਾ, ਮਿਲਟਰੀ ਵਾਲੇ ਸਵਾਲ ਤਾਂ ਵੈਸੇ ਫਾਲਸੋ ਹੁੰਦੇ ਨਾ ਮਿਲਟਰੀ ਦੇ, ਫਾਲਸੋ ਕਰ ਲਿਆ, ਪਰ ਸਾਨੂੰ ਸਵਾਲ ਕੀ ਪਤਾ ਕਿਹੜਾ ਆ ਜਾਣਾ। ਤਾਂ ਐਰੋਪਲਾਨੀ ਬੱਸ ਆ ਕੋ ਤਾਂ ਫੋਰ ਤੇ ਰੂਮੋਰੇ ਤੇਜ਼ ਸ਼ੋਰ ਹੋਊਗਾ, ਠੀਕ ਹੈ। ਅਬਾਲੀਆ ਮੈਂਤੋ ਅੱਖਾਂ ਚ ਲੈਟ ਪੈ ਸਕਦੀ ਹੈ, ਅਬਾਲੀਆ ਮੈਂਤੋ ਵੀ ਹੋ ਸਕਦਾ, ਇਹ ਵੀ ਠੀਕ ਹੈ। ਤੇ ਹੋਰ ਇਹ ਨੇੜੇ ਤੇੜੇ ਹੋਊਗੀ ਕਿ ਪੀਸਤਾ ਪਟਰੀ ਹੋਊਗੀ ਜਿੱਥੇ ਉਹ ਦੇਕੋਲੋ ਤੇ ਅਤਰਾਜੋ ਹੋਣਾ, ਲੈਂਡਿੰਗ ਹੋਣੀ ਹੈ ਤੇ ਟੇਕ ਆਫ ਹੋਣਾ ਜਹਾਜ਼ ਦਾ, ਪਟਰੀ ਹੋਣੀ ਨੇੜੇ ਤੇੜੇ ਏਅਰਪੋਰਟ ਦੇ ਮਿਲੂਗਾ ਸਾਈਨ ਇਹ। ਬਸ ਫੋਰ ਤੇ ਰਮੋਰੇ ਤੇ ਅਬਲੀਆ ਅਬਾਲੀਆ ਮੈਂਤੋ, ਅਬੀਲੀਆ ਮੈਂਤੋ ਹੁੰਦੇ ਕੱਪੜੇ, ਉਹ ਮੋਟਰਸਾਈਕਲਾਂ ਦੇ ਨਾਲ ਆਉਂਦਾ ਸਵਾਲ। ਇੰਨੇ ਕੁ ਸਵਾਲ ਇਹ ਹੈ। ਤਾਂ ਸਵਾਲ ਕੀ ਕਹਿੰਦਾ, ਕੁਜ਼ੋਨਾ ਜਿਹੜਾ ਰਿਜ਼ਰਵ ਹੈ ਐਰੋਨੋਟਿਕਾ ਮਿਲੀਤਾਰੇ, ਮਤਲਬ ਜਿਹੜੀ ਏਅਰਫੋਰਸ ਵਾਸਤੇ, ਉਹਨਾਂ ਵਾਸਤੇ ਮਿਲਟਰੀ ਮੁਲਟਰੀ ਦਾ ਸਵਾਲ ਸਾਰੇ ਫਾਲਸ ਹੋਏ ਹੈ। ਤਾਂ ਇਹ ਆਪਣਾ ਹੋ ਗਿਆ, ਹੈ ਨਾ। ਉਸ ਤੋਂ ਬਾਅਦ ਜਿੱਦਾਂ ਹੀ ਅੱਗੇ ਜਾਵਾਂਗੇ ਆਪਾਂ, ਤਾਂ ਇਹ ਹੁਣ ਕਹਿੰਦਾ ਤਾਂ ਇਹਨੂੰ ਚੈੱਕ ਜ਼ਰੂਰ ਕਰ ਲੈਣਾ, ਹਮੇਸ਼ਿਆਰੀ ਤੌਰ ਨਾਲ ਦਮਨ ਦੇ ਚੈੱਕ ਕਰੋ ਕੋਈ ਨਹੀਂ ਰਹਿ ਗਿਆ, ਹੈ ਨਾ। ਉਸ ਤੋਂ ਬਾਅਦ ਆਪਾਂ ਇਹਨੂੰ ਅੱਗੇ ਜਿੱਦਾਂ ਤਾਂ ਵੀ ਕਿਊ ਦੀ ਆ ਜਾਣਾ, ਕਨਫਰਮ ਜ਼ਰੂਰ ਮੰਗਣਾ, ਉੱਥੇ ਵੀ ਇੱਦਾਂ ਹੀ ਮੰਗਣਾ ਜਿਹੜਾ ਸਕੈਦਾ ਕਰਨਾ ਤੁਸੀਂ। ਤਾਂ ਆਪਾਂ ਇਹਨੂੰ ਕਿਊ ਦੀ ਕਰਤਾ ਕਨਫੇਰਮ ਆ, ਚਲੋ ਜੀ ਠੀਕ ਹੈ ਜੀ, ਜੀਰੋ ਰੋ ਰੇ। ਪਰ ਹੁਣ ਮੰਨ ਲਓ ਤੁਹਾਨੂੰ ਜੇ ਸ਼ੱਕ ਪੈਂਦਾ, ਉੱਥੇ ਲਿਖਿਆ ਹੋਊਗਾ ਇਦੋਨੀਓ ਜਦੋਂ ਤੁਸੀਂ ਪਾਸ ਹੋਣਾ। ਕਈ ਵਾਰ ਅੱਜ ਕੱਲ੍ਹ ਜਿੱਦਾਂ ਲਿਖ ਕੇ ਲਾ ਦਿੰਦੇ ਆਈ ਡੀ, ਮਤਲਬ ਪਾਸ ਹੋ ਗਏ, ਪਹਿਲੀ ਗੱਲ ਤੁਹਾਨੂੰ ਪਤਾ ਹੀ ਹੋਣਾ ਆਈ ਡੀ ਲਿਖਿਆ ਹੋਊਗਾ ਮਤਲਬ ਪਾਸ ਹੈ, ਤੇ ਜਾਂ ਉਹਨਾਂ ਨੇ ਤੁਹਾਨੂੰ ਜਦੋਂ ਫਾਈਲ ਤੁਹਾਡੀ ਦੇਣੀ ਉਹਨਾਂ ਨੇ ਕਹਿਣਾ ਇਦੋਨੀਓ, ਤਾਂ ਮਤਲਬ ਪਾਸ ਹੈ। ਗਲਤੀਆਂ ਉਹ ਤੁਹਾਨੂੰ ਫਿਰ ਅਗਲੇ ਦਿਨ ਚਾਹੇ ਆਪਣੇ ਸਕੂਲ ਵਾਲੇ ਨੂੰ ਕਹਿ ਦਿਓ, ਚਾਹੇ ਤੁਸੀਂ ਆਪ ਵੀ ਰਜਿਸਟ੍ਰੇਸ਼ਨ ਕਰਕੇ ਈਮੇਲ ਮੰਗਾ ਸਕਦੇ ਹਾਂ। ਪਰ ਇਹ 'ਚ ਮੈਂ ਤੁਹਾਨੂੰ ਤਾਂ ਦੱਸਦਾ ਪਿਆ, ਇੱਕ ਹੁਣ ਮੰਨ ਲਓ ਕੋਈ ਸਵਾਲ ਤੁਹਾਨੂੰ ਸ਼ੱਕ ਜਿਹਾ ਪੈਂਦਾ ਵੀ ਉਹ ਮੈਨੂੰ ਥੋੜ੍ਹਾ ਜਿਹਾ ਭੁਲੇਖਾ ਸੀਗਾ, ਤਾਂ ਕੋਈ ਇੱਦਾਂ ਦਾ ਸਵਾਲ ਹੋਵੇ, ਮੰਨ ਲਓ ਆਹੀ ਲਾ ਲਓ, ਆਹ ਜ਼ੂ ਸਫਾਰੀ ਵਾਲਾ ਤੁਸੀਂ ਦੇਖੋ, ਇੱਦਾਂ ਮੰਨ ਲਓ ਇੱਥੇ ਜਾ ਕੇ ਸ਼ੱਕ ਜਿਹਾ ਸੀਗਾ, ਆਹ ਸਵਾਲ ਚੱਲ ਗਏ। ਇਹਦੇ ਵਿੱਚ ਸੁਜੈਰੀ ਮਿਹਨਤੀ ਚੱਲ ਜਾਓ, ਜੇ ਤੁਹਾਨੂੰ ਸ਼ੱਕ ਹੋਵੇ ਸੁਜੈਰੀ ਮਿਹਨਤੀ, ਆਹ ਸਾਰੀ ਇਹਦੀ ਥਿਊਰੀ ਆ ਜਾਣੀ ਇਹਦੇ ਵਿੱਚ, ਠੀਕ ਹੈ ਨਾ। ਮੈਂ ਥੋੜ੍ਹਾ ਜਿਹਾ ਪਤਾ ਕਰਕੇ ਦਿਖਾ ਦਿੰਦਾ। ਤਾਂ ਇਹ ਸਾਰੇ ਵੇਰੋ ਜਾਂ ਫਾਲਸੋ ਸਵਾਲ ਦੇਖੋ। ਪੋਸੀਬਿਲਟੀ ਅਤਰਵਾਰੇ ਅਚਾਨਕ ਸੁਲਾ ਕਰੇ ਜਾ ਤਾਂ ਅਨਿਮਾਲੀ ਵਾਗਾਂਤੀ ਖੁੱਲ੍ਹੇ ਜਾਨਵਰ, ਯਾਨੀ ਕਿ ਜਿਹੜੇ ਪ੍ਰੋਬਾਬਿਲੀ ਪ੍ਰੈਜੈਂਸਾ ਹੋ ਸਕਦੇ ਯਾਤਰਾ ਵਿਰਸਾ, ਕਿਹੜੇ ਅਨਿਮਾਲੀ ਸਲਵਾਤੀ ਜੀ, ਇਹੀ ਸਵਾਲ ਆਉਣਾ ਹੈ। ਕੰਪੋਰ ਤਾਰੇ ਲੰਤਾਰੇ ਹੋ ਜਾਓ, ਫਿਰ ਮਾਰਸੀ ਹੋ ਜਾਓ, ਨੋਨ ਸੁਨਾਰੇ ਹੋਰ ਨਹੀਂ ਮਾਰਨਾ, ਕਿ ਅਨਿਮਾਲੀ ਦੰਨ ਨੂੰ ਦਿੰਦੇ ਆ ਸੇਨੀਓ ਦੀ ਸਪਾਵਨ ਤੋਂ ਡਰ ਦੇ ਚਿੰਨ, ਸੇਨੀਓ ਦੀ ਸਪਾਵਨ ਤੋਂ ਡਰ ਦੇ ਚਿੰਨ, ਇਹੀ ਸਵਾਲ ਆਪਣੇ ਸਾਰੇ ਜਿਹੜੇ 7-8-10 ਸਵਾਲ ਹੈਗੇ ਆ ਇਹੀ ਆਉਂਦੇ ਆ। ਤਾਂ ਤੁਸੀਂ ਇੱਦਾਂ ਆਪਾਂ ਜਾ ਕੇ ਚੈੱਕ ਕਰ ਸਕਦੇ ਹਾਂ। ਤੇ ਇੱਦਾਂ ਕਰਕੇ ਇਹ ਹੋ ਗਿਆ ਜੀ ਆਪਣਾ ਅੱਜ ਦੂਸਰਾ ਚੈਪਟਰ, ਇਹਦੇ 4-5 ਸਕੈਦੇ ਘੱਟ ਤੋਂ ਘੱਟ ਕਰ ਲਓ ਜਿਨ੍ਹਾਂ ਨੇ ਪੜ੍ਹ ਲਿਆ ਹੋਇਆ, ਤੇ ਫਿਰ ਤੁਹਾਡੇ ਪੂਰਾ ਕੰਸੈਪਟ ਕਲੀਅਰ ਹੋ ਜਾਊਗਾ। ਇੱਦਾਂ ਕਰਕੇ ਤੁਸੀਂ ਅੱਗੇ ਤੋਂ ਵੀ ਜਿੱਦਾਂ ਹੁਣ 9ਵਾਂ ਕਿ ਅੱਜ 9ਵਾਂ ਕਿ 10ਵਾਂ ਕੁਇਜ਼ ਹੋਊਗਾ, ਇੱਦਾਂ ਇੱਦਾਂ ਲਗਾਤਾਰ ਚੱਲਾਂਗੇ, ਹੈ ਨਾ। 9ਵੇਂ ਤੋਂ ਸ਼ੁਰੂ ਹੋਇਆ ਆਪਣਾ, ਪਹਿਲੇ ਚੈਪਟਰ ਤੋਂ 25-25 ਆਪਾਂ ਪਾਵਾਂਗੇ ਜਿੱਦਾਂ ਜਿੱਦਾਂ ਟਾਈਮ ਮਿਲਦਾ ਜਾਊਗਾ ਜੀ। ਤੇ ਬਾਕੀ ਕੋਈ ਵੀ ਸਵਾਲ ਹੋਵੇ ਤੁਸੀਂ ਵਟਸਐਪ ਤੇ, ਜੇ ਕੋਈ ਇੱਦਾਂ ਸਵਾਲ ਹੋਵੇ ਤਾਂ ਵਟਸਐਪ ਤੇ ਪਾ ਦਿਆ ਕਰੋ, ਜਿਹੜਾ ਕਿਉਂਕਿ ਉੱਥੇ ਲਿਖ ਯੂਟਿਊਬ ਤੇ ਲਿਖ ਕੇ ਜਵਾਬ ਨਹੀਂ ਦੇ ਹੁੰਦਾ, ਹੈ ਨਾ, ਲੰਬਾ ਬਹੁਤ ਜ਼ਿਆਦਾ ਹੋ ਜਾਂਦਾ, ਨਾ ਉਹ ਸਮਝਾ ਹੁੰਦਾ ਉਹਨੇ ਤਰੀਕੇ ਨਾਲ। ਤਾਂ ਠੀਕ ਆ ਜੀ, ਓਕੇ, ਧੰਨਵਾਦ ਜੀ।